एक तो यह गल निकल के सामने आ रही है ज्यों ज्यों दिन नेड़े आ रहे ने कि लोग जिहड़े ने ओ सवाल पूछन लग गए हुण नेतावां नूं। हालांकि इह च मेरा नां लगदा कि मैं सिखाए ने इह, और डेमोक्रेटिक राइट आ उहनां दा कि उह मैनीफेस्टो बारे पुछण, पुराने मैनीफेस्टो चों वादे किहड़े पूरे होए उह पुछण। तां जदों सवाल पुछण लग गए तां इक दुखदायक पहलू इह आया, जिवें मैं उहदी एग्जाम्पल दे सकदा, मेरे हल्के की बहादुरपुर पिंड है, उत्थे केवल सिंह ढिल्लों जिहड़े कि उम्मीदवार ने कांग्रेस के, वह गए तो नौजवान मुंडिया ने सवाल पूछे कि कित्थे ने साडियां घर घर दियां नौकरियां, कित्थे ने साडा 2500 रुपया बेरोजगारी भत्ता जिन्हां चिर नौकरी नहीं मिलती। गुटका साहब की सहुं खा के जो तुसीं मुकरे हो उहदा की जवाब देंगे? ये उन्हां दा डेमोक्रेटिक राइट है, उन्होंने वोट पाउणी है 19 मई नूं। मैं जावां तां मैनूं भी पुछ सकदे ने, मेरी परफॉर्मेंस पार्लीमेंट की। दुखदायक पहलू यह कि उन्होंने 57 का परचा कराता की होना, सवाल पूछण ते परचे होया करनगे, फिर तो पत्रकारां ते भी होया करनगे, सवाल क्यों पूछदे हो तुसीं? इह इत्थों कांग्रेस की बुखलाहट का पता लगता, वह साढ़े MLAs नूं अप्रोच कर रहे हैं, इन्ने करोड़ लै ला तैनू मंत्री बना देंगे, तैनू आ दे देंगे। क्योंकि जो पिंडां चों अकाली दल तो बेअदबी, जदों दी बेअदबी कांड होया उहदे विच उहनां दा नाम आउंदा है, उहदा लोक उह तां नफरत का पात्र बनी गए। उह तां सुखबीर बादल नूं 10 टिकटां वंडण लई मशक्कत करनी पई, 2 तां अपने घर रखने पै गईआं, ते 1 सुखदेव सिंह ढींसे दे घर अखबार वांगू भगा के सुट्टणी पै गई परमिंदर ढींसे नूं, ते फरीदकोट तो कोई उन्होंने बंदा नहीं लभ्या क्योंकि बरगाड़ी फरीदकोट च पैंदा है, इस करके उन्होंने रणीके नूं, गुलजार रणीके नूं इत्थों लैके जाना पै गया। सो इत्थों सिद्ध होंदा कि राज करांगे 25 साल वाले 10 टिकटां नहीं बन सके, वह तो नफरत का पात्र हैगे ही ने। कांग्रेस नूं भी पिंडां दे विचों हुण सवाल जिहड़े ने उन्हां दे जवाब देने औखे होए पए ने, तो इस करके उह कहिंदे आम आदमी पार्टी नूं डैमेज कर देने। सो उन्होंने पिछले दिन ही साढ़े MLAs नूं अप्रोच करना शुरू किया कि तैनूं आह दे देंगे, तैनूं आह दे देंगे। हुण इह हॉर्स ट्रेडिंग ते आ गए, इह जिहड़ी खरीदो फरोख्त है वो तो आ गए। पहला कांग्रेस इस तरह काम करती रही है, BJP भी ने भी किया दिल्ली जो साढ़े 28 MLA सी उत्थे, तो उत्थे भी इन्होंने कोशिश की 1 साल खरीदने की उन्होंने, पर नहीं बिके वो। सो माहौल इस तरह का कि आम आदमी पार्टी लोग उम्मीदा नाल वल देख रहे हैं, और संगरूर का मैं क्योंकि मैं हल्के का, मैं फरीदकोट भी जाके आया, मैं कल बठिंडे भी जाके आया, तो मैं आनंदपुर साहब भी जाके आया, लोग बिल्कुल तैयार ने 19 मई में जी लोगों की कचहरी लगेगी, वो जे लोगों के मसलों के दोषी ने उन्होंने सज़ा देंगे। मैनीफेस्टो साडा उही है जी, मैनीफेस्टो तो बदली ना, जो कोई मुद्दा हल होया हो, साडे मैनीफेस्टो च किसानी का मुद्दा है, खेती घाटे का सौदा बन गई, लगातार जिहड़ियां खुदकुशियां जारी ने, सब साडे मैनीफेस्टो दी दा मुद्दा बेरोजगारी है, चुल्हिआं दी अग्ग बुझ गई बेरोजगारी करके, साडे धीआं पुत जिहड़े ने उह जां विदेश नूं भज रहे ने जां फिर किसी गलत संगत दा शिकार हो रहे ने, चुल्हे जिहड़े ने उह बुझ रहे ने, उह डिग्रियां लै के घर मुड़ आए, जे डिग्रियां लै के सरकार तों मंगण जांदे ने नौकरियां तां डांगां पैंदियां ने, नरेगा की दिहाड़ी नहीं मिली, दलित जिहड़ा उन्होंने योजनावां रस्ते दम तोड़ रही ने, जिहड़ा मुलाजम है वह दुखी है, व्यापारी वर्ग जिहड़ा GST ते नोटबंदी की मार चों हजे तक निकलिया नहीं, ते वो मोदी साहब पिछली बार चाह वाले सी, इस बार चौकीदार बन गए। चौकीदारां दी लोड़ उत्थे पैंदी है जिथे चोरियां होण दा डर होवे, चोरियां उत्थे हुंदियां ने जिथे लोकां दे घरां च कुछ होवे, ते लोकां दे घरां च तां जिहड़ा 1000-2000 रुपया नकद पिया सी उह वी नोटबंदी करके कढ़ा के लै गए, ते जिहड़े बैंकां ने उन्होंने मोदी जी के दोस्त लुट के लै गए, फिर चौकीदार की हुण की लोड़ है खाली बैंकां दी चौकीदारी दी? सो इह गल्ल लै के जावां कि सामने आ रही है जो दिन नेड़े आ रहे ने, कि लोग जिहड़े ने सवाल पुछण लग गए नेतावां नूं, दिल्ली दा मैनीफेस्टो हो रहा है, साडे हर हलके दा मैनीफेस्टो हो रहा है, माझे दीआं प्रॉब्लमां हो रहियां नेमोक्रेटिक मेरे संगरूर दी आवाज़ थर्ड फ्रंट की अज इन्हां दी नॉमीनेशन थर्ड पार्टी है जी, फ्रंट क्यों, सैकंड है जी पंजाब च, पंजाब च सैकंड है, फेलियर क्यों जी, तुसीं एक्टिव सवाल क्यों पूछ रहे हो, सैट चार सैट दे सकदे, विरोधी पार्टी है जी, सैट पहली गल तैनूं सैकंड कहना लगो, मैं भी अकाली दल तीजे नंबर ते, हाँ जी सैकंड, पर दो विरोधी पार्टियां ने, दो प्रमुख पार्टियां ने, कांग्रेस ते आप, होवांगे जी 23 मई नूं देख लियो ना, इह सवाल 23 मई नूं पुछ लियो 5 बजे कि तुसीं सक्सैसफुल क्यों नहीं हो रहे, तुसीं पहली ना इह सवाल करो कि कांग्रेस, तुसीं भुक्का तां पाउंदे हो ना लोकां नूं, लोग वोटा पाउणगे, उह पिछली बार भी कहिंदे सीगे कि महाराणी जित्तूगी, डॉक्टर गांधी ने हराए सी पिछली बार भी, मेरे सामने मैं बिल्कुल नवां सी, कहिंदे सी कब कब चुटकले सुनाउणा वोटां नहीं पैंदियां, जदों दी बेअदबी कांड होया उहदे विच उहनां दा नाम आउंदा है,
ਉਹਦਾ ਦੇਖੋ ਉਹਦਾ ਸਗੋਂ ਕਹਿੰਦੇ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਜਿਹੜੇ ਲਾਲਚੀ ਸਵਾਰਥੀ ਆਏ ਸੀ ਆਪਣੇ ਪੈਸਿਆਂ ਦੇ ਲਾਲਚਾਂ ਲਈ ਆਏ ਸੀ, ਪਰਮਾਤਮਾ ਨੇ ਝਾੜੂ ਚਲਾਤਾ। ਪਾਰਟੀ ਸੰਗਠਨ ਦੀ ਵੈਗ ਵਿੱਚ ਲੜ ਰਹੀ ਹੈ, ਮੈਂ ਪਾਰਟੀ ਦਾ ਪ੍ਰਧਾਨ ਹਾਂ ਔਰ ਇੱਕ ਪੂਰੇ ਮਜ਼ਬੂਤ ਟੀਮ ਬਣ ਕੇ ਅਸੀਂ ਪ੍ਰਚਾਰ ਕਰ ਰਹੇ ਹਾਂ। 19 ਮਈ ਨੂੰ ਲੋਕਾਂ ਨੇ ਲਗਾ ਰਹੇ ਨੇ, 23 ਮਈ ਨੂੰ ਪਾਰਟੀ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਮਰਣੀ ਖੇਲਕੇ ਜਾ ਰਹੀ ਹੈ। ਜਾਣਾ ਪੈ ਗਿਆ, ਸੋ ਇੱਥੋਂ ਸਿੱਧ ਹੁੰਦਾ ਕਿ ਰਾਜ ਕਰਾਂਗੇ 25 ਸਾਲ ਵਾਲੇ 10 ਸੀਟਾਂ ਨਹੀਂ ਬਣ। 23 ਮਈ ਨੂੰ ਵੇਖ, ਉਹ ਤਾਂ ਨਫ਼ਰਤ ਦਾ ਪਾਤਰ। 23 ਮਈ ਦੱਸੂਗੀ ਜੀ ਮੈਂ ਕਾਂਗਰਸ ਦੇ ਪਿੰਡਾਂ ਦੇ ਵਿੱਚੋਂ ਸਵਾਲ ਜਿਹੜੇ ਨੇ। ਸਾਡੀ ਤਾਂ ਪਾਰਟੀ ਹੈ ਜੀ, ਸੰਗਠਨ ਵੱਡਾ ਹੁੰਦਾ ਵਿਅਕਤੀ ਵੱਡਾ ਨਹੀਂ ਕਰਕੇ ਉਹ ਕਹਿੰਦੇ ਆਮ ਸੰਗਠਨ ਵੱਡਾ ਹੁੰਦਾ ਵਿਅਕਤੀ ਵੱਡਾ ਨਹੀਂ। ਸੁਖਪਾਲ ਸਿੰਘ ਖਹਿਰਾ ਨੇ, ਉਹਨਾਂ ਨੇ ਬਹੁਤ ਕੁਝ ਨੌਲੇਜ ਆ, ਉਹ ਕਹਿੰਦੇ ਤੱਥਾਂ ਦੀ ਨੌਲੇਜ ਹੈ ਕਿ ਉਹਨੂੰ ਅਸਤੀਫਾ ਦੇ ਨਾਲ ਦੇਣਗੇ। ਉਹਨੂੰ ਨਹੀਂ ਪਤਾ ਕਿ ਵਨ ਲਾਈਨਰ ਅਸਤੀਫਾ ਹੁੰਦਾ ਹੈ, ਉਹ ਨਾਲ ਜਿਹੜਾ ਚਿੱਠਾ ਲਿਖਿਆ ਉਹ ਨਹੀਂ ਚਲਾ ਗਏ। ਸੁਖਪਾਲ ਸਿੰਘ ਖਹਿਰਾ ਇਹ ਗੱਲ ਜਵਾਬ ਦੇਣ ਕਿ ਅਸਤੀਫਾ ਵਨ ਲਾਈਨਰ ਹੁੰਦਾ ਹੈ ਜਾਂ ਨਹੀਂ। ਬਸ ਜਦੋਂ ਸਾਡੇ 28 ਐਮਐਲਏ ਸੰਧੂ ਸਾਹਿਬ ਉਹਨਾਂ ਨਾਲ ਹਲੇ ਨਹੀਂ ਹੈਗੇ ਨੇ, ਕੋਸ਼ਿਸ਼ ਕੀਤੀ ਇੱਕ ਸਾਲ ਜੀਤਣ ਦੀ, ਕੋਈ ਹੈ ਉਹ ਜਾਂ ਕੋਈ ਤੁਹਾਡਾ ਪ੍ਰੋਗਰਾਮ ਕਿ ਸੰਧੂ ਸਾਹਿਬ ਵਰਗੇ ਜਿਹੜੇ ਮਾਹੌਲ ਇਸ ਤਰ੍ਹਾਂ ਦਾ ਕਿ ਆਮ ਆਦਮੀ ਪਾਰਟੀ ਉਹਨੂੰ ਤੁਸੀਂ ਨਾਲ ਲੈ ਕੇ ਚੱਲੋ, ਉਹਨਾਂ ਦਾ ਸਾਡੇ ਵੱਲ ਤਾਂ ਦਰਵਾਜ਼ੇ ਖੁੱਲ੍ਹੇ ਨੇ, ਇਸ ਤਾਂ ਪਹੁੰਚ ਚੁੱਕੇ ਨੇ ਕਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਮੈਂ ਕਿਹਾ ਸਾਡੇ ਕੁਝ ਐਮਐਲਏ ਹੈਗੇ ਨੇ ਟੱਚ ਜਾ ਕੇ ਤਾਂ ਹੋ ਸਕਦਾ ਹੈ ਆਉਣ ਵਾਲੇ ਦਿਨਾਂ 'ਚ ਮੈਂ ਅਨੰਦਪੁਰ ਸਾਹਿਬ ਵੀ ਜਾ ਕੇ ਲੋਕ ਉਮੀਦ ਹੈ ਜੀ ਜੀ ਉਮੀਦਾਂ ਉਮੀਦ ਤੇ ਦੁਨੀਆ ਕਾਇਮ ਹੈ ਦੀ ਕਚਹਿਰੀ ਲੱਗੂਗੀ ਉਹਦੇ ਵਿੱਚ ਅਸੀਂ ਤਾਂ ਚਾਹੁੰਦੇ ਹਾਂ ਕਿ ਇਕੱਠੇ ਮਸਲਿਆਂ ਦੇ ਦੋਸ਼ੀ ਨੇ ਅਸਹਿਮਤੀ ਹੁੰਦੀ ਹੈ ਪਰਿਵਾਰਾਂ 'ਚ ਵੀ ਹੋ ਜਾਂਦੀ ਹੈ, ਲੋਕਤੰਤਰ 'ਚ ਸਹਿਮਤੀ ਚੱਲਦੀ ਰਹਿੰਦੀ ਹੈ ਤਾਂ ਕੋਈ ਐਸੀ ਗੱਲ ਨਹੀਂ। ਵਿਚਾਰਕ ਮਤਭੇਦ ਜੇ ਥੋੜ੍ਹੇ ਬਹੁਤ ਹੋਏ ਨੇ ਇੰਗਲੈਂਡ ਹਾਲੈਂਡ ਬੈਲਜੀਅਮ ਮੈਨੂੰ ਲੱਗਦਾ ਨੀ ਕੱਲ ਨੂੰ ਡਿਗਰੀਆਂ ਲੈ ਸੀਗਾ ਤੇ ਲੋਕ ਪਲਾਨ ਆਮ ਆਦਮੀ ਪਾਰਟੀ ਦਾ ਡੈਮੇਜ ਕਰਨਾ ਫੇਲ ਹੋ ਚੁੱਕਾ। ਨਕਦ ਪੈਸੇ ਉਹ ਵੀ ਨੋਟਬੰਦੀ ਕਰਕੇ ਕਢਾ ਕੇ ਲੈ ਗਏ ਤੇ ਜਿਹੜੇ ਬੈਂਕਾਂ ਨੇ ਉਹਨਾਂ ਨੂੰ ਮੋਦੀ ਦੇ ਦੋਸਤ ਲੁੱਟ ਕੇ ਲੈ ਗਏ, ਫਿਰ ਚੌਥੇ ਬੱਚੇ ਨੂੰ ਪਹਿਲਾਂ ਤੋਂ ਪਤਾ ਹੈ ਖਾਲੀ ਬੈਂਕਰ ਜੋ ਕੈਪਟਨ ਸਾਹਿਬ ਜਿਹੜੇ ਨੇ ਸੋਏ ਗੱਲਾਂ ਮਾਮਲੇ ਨੂੰ ਲਟਕਾ ਰਹੇ ਨੇ, ਮਾਮਲੇ ਨੂੰ ਠੰਡੇ ਵਾਸਤੇ ਚ ਪਾ ਰਹੇ ਨੇ। ਜਸਟਿਸ ਜੋਰਾ ਸਿੰਘ ਦੀ ਰਿਪੋਰਟ ਨੇ ਪਹਿਲਾਂ ਬਾਦਲ ਸਰਕਾਰ ਨੇ ਡਸਟਬਿਨ ਸੁੱਟੀ ਰੱਖਿਆ, ਜਸ ਰਣਜੀਤ ਸਿੰਘ ਦੀ ਰਿਪੋਰਟ ਜਿਹੜੀ ਹੈ ਦੋਨੋਂ ਵਿਧਾਨ ਸਭਾ ਚ ਸਾਡੇ ਹੱਥੇ ਰੱਖ ਕੇ ਚੋਰ ਹੈ ਮਾਝੇ ਦੇ ਕਲੀਨ ਚਿੱਟ। ਸਰ ਤਾਂ ਪਹਿਲੇ ਹੀ ਪਤਾ ਸੀ ਕਿ ਦੇ ਰਹੇ ਨੇ, ਇਹ ਤਾਂ ਪਹਿਲੀ ਗੱਲ ਤਾਂ ਇਹ ਕਿ ਜਿਹੜਾ ਬੰਦਾ ਜਿਹੜੇ ਬੰਦੇ ਦੇ ਖਿਲਾਫ ਜਾਂਚ ਹੋ ਰਹੀ ਹੈ ਉਹਦੇ ਉਹਦੀ ਸ਼ਿਕਾਇਤ ਤੇ ਅਫਸਰ ਬਦਲੇ ਜਾ ਰਹੇ ਨੇ। ਸੈਕੰਡ ਹੈ ਜੀ ਪੰਜਾਬ ਚ, ਪੰਜਾਬ ਚ ਇਸ ਤਰ੍ਹਾਂ ਹੋ ਸਕਦਾ ਕਿ ਜਿਹੜੇ ਖਿਲਾਫ ਜਾਂਚ ਹੋ ਰਹੀ ਹੈ ਉਹਨੂੰ ਕਿਉਂ ਰੱਖ ਲੈ ਨੇ ਤੁਸੀਂ ਜਾਂਚ ਕਿਉਂ ਕਰਾਈ ਹੈ? ਇਹ ਤਾਂ ਜਦੋਂ ਉਮਰ ਵਿਜੇ ਪ੍ਰਤਾਪ ਦੇ ਵਿਰੋਧੀ ਪਾਰਟੀ ਹੈ ਜੀ ਉਹ ਵੀ ਲੋਕਾਂ ਨੂੰ ਸ਼ੱਕ ਹੈ ਪਹਿਲੀ ਗੱਲ ਤਾਂ ਸੈਕੰਡ ਕਹਿਣਾ ਲੱਗੋ ਇਸ ਤਰ੍ਹਾਂ ਦਾ ਕੋਈ ਆਊਗਾ ਤੇ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਬਹਿਲ ਕਰਨ ਗੋਲ ਚਲਾਉਣ ਦਾ ਹੁਕਮ ਕਿਹਨੇ ਦਿੱਤਾ ਸੀ? ਪ੍ਰਮੁੱਖ ਪਾਰਟੀਆਂ ਸੈਲਫ ਡਿਫੈਂਸ ਵਾਸਤੇ ਕਿਹਾ ਤੇ ਸੈਲਫ ਡਿਫੈਂਸ ਉਹ ਤਾਂ ਜਿਹੜੀ ਸੰਗਤ ਹੋਵਾਂਗੇ ਜੀ ਸਤਨਾਮ ਬਾਈ ਨੂੰ ਜਾਪ ਕਰ ਰਹੀ ਸੀ ਸਵਾਲ ਤੇ ਮੇਰੇ ਮਾਰੇ ਗਏ ਉਹ ਲੰਗਰ ਵਰਤਾ ਰਹੇ ਸੀ ਕਿ ਲੰਗਰ ਤੋਂ ਕੋਈ ਅਟੈਕ ਆ ਰਿਹਾ ਸੀ ਉਧਰੋਂ ਸੋ ਇਹ ਸਭ ਤੁਸੀਂ ਭੁੱਟਾ ਨੂੰ ਬਚਾਉਣ ਦੀ ਸਾਜ਼ਿਸ਼ਾਂ ਨੇ ਲੋਕ ਭੁੱਟਾ ਪਾਉਣਗੇ ਪਿਛਲੀ ਵਾਰ ਵੀ ਕਹਿੰਦੇ ਸੀ ਬਚਾ ਰਹੇ ਮਹਾਰਾਣੀ ਜੀ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰਾਣੀ ਸਿੰਘ ਦੇ ਪਿਛਲੀ ਵਾਰ ਮੇਰੇ ਸਾਹਮਣੇ ਠੀਕ ਹੈ ਬਿਲਕੁਲ ਨਵਾਂ ਸੀ ਇੱਥੋਂ ਦੀਆਂ ਕਚਹਿਰੀਆਂ ਚ ਉਹ ਗਵਾਹ ਮੁਸਰਾ ਲੈਣਗੇ ਜਾਂ ਕੈਪਟਨ ਸਾਹਿਬ ਦੋਸਤੀ ਨਿਭਾ ਲੈਣਗੇ ਬਾਦਲ ਸਾਹਿਬ ਨਾਲ ਬਰੀ ਹੋ ਜਾਣਗੇ, ਪਰ ਜਿਹੜੀ ਲੋਕਾਂ ਦੀ ਕਚਹਿਰੀ ਲੱਗੂ 19 ਮਈ ਨੂੰ ਉਹ ਚ ਬਰੀ ਨਹੀਂ ਸਕੋ। ਉਹ ਕਹਿੰਦੇ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ, ਜਿਹੜੇ ਲਾਲਚੀ ਸਵਾਰਥੀ ਆਏ ਸੀ ਆਪਣੀ ਕੁਰਸੀਆਂ ਦੇ ਲਾਲਚਾਂ ਲਈ ਆਏ ਸੀ ਪਰਮਾਤਮਾ। ਇਹੀ ਤਾਂ ਮੈਂ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅਣਪਛਾਤੀ ਔਰ ਇੱਕ ਪੂਰੇ ਮਜ਼ਬੂਤ ਟੀਮ ਬਣ ਕੇ ਅਸੀਂ ਪ੍ਰਚਾਰ ਕਰ ਰਹੇ ਹਾਂ। 19 ਮਈ ਨੂੰ ਲੋਕ ਵੋਟਾਂ ਪਾ ਰਹੇ ਨੇ, 23 ਮਈ ਨੂੰ ਪਾਰਟੀ ਪੰਜਾਬ ਵਿੱਚੋਂ ਪਹਿਲਾਂ ਅਸੀਂ ਤਾਂ ਜਿਸ ਵੇਲੇ ਲਾਈਵ ਕੀਤਾ ਸੀਗਾ ਕਹਿ ਕੇ ਕਰਵਾਇਆ ਵਿਧਾਨ ਸਭਾ ਦਾ, ਉਹਦੇ ਵਿੱਚ ਵੀ ਅਸੀਂ ਕਿ ਸਜ਼ਾ ਦਿੱਤੀ। ਨੋਟ ਓਨਲੀ ਅਸੀਂ ਕਹਿ ਰਹੇ ਹੋ ਪਰ ਨੋਟ ਓਨਲੀ ਅਸੀਂ ਨਵਜੋਤ ਸਿੰਘ ਸਿੱਧੂ ਸੁਖਿੰਦਰ ਦਾ ਆਵਾਜ਼ ਛੋੜੀਆਂ ਅੱਡ ਰਹੇ ਸੀ ਕੈਪਟਨ ਸਾਹਿਬ ਦੇ ਸਾਹਮਣੇ ਸੰਗਠਨ ਲਾਈਨ ਦੇ ਵਿੱਚ ਵੱਡਾ ਕਿ ਕੁਝ ਕਰ ਦੋ ਸਰ, ਕਿਵੇਂ ਕਿਹੜਾ ਮੂੰਹ ਲੈ ਕੇ ਪਿੰਡਾਂ ਜਾਵਾਂਗੇ, ਠੀਕ ਹੈ ਨਾ? ਸੋ ਮੈਂ ਤਾਂ ਇਹ ਕਹਿਣਾ ਕਿ ਕਿਸੇ ਬੰਦੇ ਤੋਂ ਉਮੀਦ ਨਾ ਕਰੋ, ਇਹਨਾਂ ਨੂੰ ਸਜ਼ਾ ਗੁਰੂ ਹੀ ਦੇਊਗਾ। ਦੋਨਾਂ ਨੇ ਅਰਜ਼ੀ ਕੀਤੀ ਹੈ ਕੈਪਟਨ ਸਾਹਿਬ ਨੇ ਆਪਣੇ ਮੱਥੇ ਨਾਲ ਗੁਟਕਾ ਸਾਹਿਬ ਆ ਕੇ ਜਿਹੜੀ ਚਾਰ ਹਫ਼ਤੇ ਜਿਹੜਾ ਚਿੱਟੇ ਦੇ ਵਪਾਰੀਆਂ ਦਾ ਨਕਸ਼ਾ ਸਟੋਨ ਦੀ ਉਦੋਂ ਹੀ ਮੁੱਕਰ ਗਏ ਤੇ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਤਕੜੀ ਸਮਝ ਕੇ ਲੋਕ ਵੋਟਾਂ ਪਾਉਂਦੇ ਰਹੇ ਤੇ ਨਾਨਕ ਉਸੇ ਨਾਨਕ ਦੀ ਬਾਣੀ ਨੂੰ ਇਹਨਾਂ ਨੇ ਗਲੀਆਂ 'ਚ ਰੋਲਤਾ ਤੇ ਇਹਨੂੰ ਲੋਕਾਂ ਨੂੰ ਪਤਾ ਹੈ ਕਿ ਦੋਨੇ ਰਲ ਕੇ ਇਸ ਮਾਮਲੇ ਨੂੰ ਠੰਡੇ ਵਾਸਤੇ ਪਾਉਣਾ ਚਾਹੁੰਦੇ ਨੇ। ਸਾਡੇ ਜਲ੍ਹਿਆਂਵਾਲਾ ਬਾਗ ਦੇ ਵਿੱਚ 100 ਸਾਲ ਪਹਿਲਾਂ ਜਿਸ ਵੇਲੇ ਗੋਲੀਆਂ ਚੱਲੀਆਂ ਸੀ ਕਿਸੇ ਵੀ ਸਿਪਾਹੀ ਦਾ ਨਾਂ ਨਹੀਂ ਜਾਣਦੇ ਲੋਕ ਕਿ ਗੋਲੀਆਂ ਕਿਹਦੇ ਚੱਲੀਆਂ ਸੀ, ਜਨਰਲ ਡਾਇਰ ਦਾ ਜ਼ਰੂਰ ਜਾਣਦੇ ਨੇ ਜਿਹਨੇ ਗੋਲੀਆਂ ਦਾ ਆਰਡਰ ਦਿੱਤਾ ਸੀ। ਬਹਿਬਲ ਕਲਾਂ ਦੀ ਬਰਗਾੜੀ ਤੇ ਜਨਰਲ ਡਾਇਰ
कौन ने इस सरकार नु दसना ही पऊगा। इस बार लोग दसणगे विरोधी पार्टी दे होण दे नाते मैं पार्लीमेंट च मुद्दा लाया सी। अनपछाती पुलिस दे उत्ते एफआईआर कीती है। भीड़ अनपछाती हुंदी है, पुलिस थोड़ी अनपछाती हुंदी है। उत्थों ही पता लग गया सी एफआईआर तों कि इहनां ने ਜਿਹੜਾ ਬਾਦਲ ਸਾਹਿਬ ਜਾਂਦੇ ਜਾਂਦੇ ਕੈਪਟਨ ਸਾਹਿਬ ਤੋਂ ਸਾਰੇ ਜਿਹੜੇ ਉਹਨਾਂ ਦੇ ਕੇਸ ਸੀ ਉਹ ਵਾਪਸ ਲੈ ਗਏ। ਹੁਣ ਇਹ ਉਹਦਾ ਬਦਲਾ ਪ੍ਰੋਪਰ ਤਰੀਕੇ ਨਾਲ ਸਪੋਰਟ ਕਰ ਰਹੇ ਨੇ। ਔਰ ਇਸ ਵਾਰ ਵੀ ਉਮੀਦ ਦੀ ਪਾਰਟੀ, ਆਮ ਆਦਮੀ ਪਾਰਟੀ ਔਰ ਜਿਹੜਾ ਇਹਨਾਂ ਨੇ ਬਣਾਇਆ ਸੀਗਾ ਫਰੰਟ, ਉਹ ਤਾਂ ਇਸੇ ਗੱਲ ਤੋਂ ਮੈਨੂੰ ਲੱਗਦਾ ਕਿ ਕੱਲ੍ਹ ਨੂੰ ਇੱਥੋਂ ਤਾਂ ਫੇਲੀਅਰ ਆਏ ਸੀ ਟੋਟਲ 78 ਨਹੀਂ ਜੀ, ਸਾਡੇ ਵਾਲੇ ਵੀ ਲੈਣ ਫਿਰਦੇ ਨੇ ਜਦ ਹੋ ਗਿਆ ਸਰਕਾਰ ਟੁੱਟੀ ਹੋ ਗਈ। ਹਾਂ ਨਹੀਂ ਨਹੀਂ 10-10 ਕਰੋੜ ਦੀਆਂ ਆਫਰਾਂ ਦੇ ਰਹੇ ਨੇ, ਮਨਿਸਟਰੀਆਂ ਦੇ ਆਫਰਾਂ ਦੇ ਰਹੇ ਨੇ। ਸੋ ਇੱਥੋਂ ਸਿੱਧ ਹੁੰਦਾ ਹੈ ਕਿ ਜਾਂ ਤਾਂ ਵੀ ਸਰਕਾਰ ਨੂੰ ਖਤਰਾ ਹੋਵੇ, 60 ਨੇ ਜੀ ਉਹਨਾਂ ਨੂੰ ਐਨੀ ਟਾਈਮ ਨਿਕਲਣਾ ਚਾਹੁੰਦੇ। ਜੇ ਕੋਈ ਇਸ ਅੰਦਰ ਵੋਟ ਹੋ ਗਿਆ ਤਾਂ ਉਹ ਸਰਕਾਰ ਟੁੱਟ ਸਕਦੀ ਹੈ। ਆਪਣੇ ਐਮਐਲਏ ਤਾਂ ਸਾਹਮਣੇ ਨਹੀਂ ਜਾਂਦੇ, ਸਮਰਜੀਤ ਬੈਂਸ ਧਮਾਨ ਵਰਗੇ ਰੌਲਾ ਪਾ ਰਹੇ ਨੇ ਕਿ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ ਕੈਪਟਨ ਸਾਹਿਬ। ਸਾਡੇ ਵਾਲਿਆਂ ਨੂੰ ਜਿਹੜੇ ਉਹਨਾਂ ਦੀਆਂ ਕੀਮਤਾਂ ਲਾ ਰਹੇ ਨੇ, ਤੁਸੀਂ ਸਿੱਧਾ ਇਹ ਪੰਜਾਬ ਦੀਆਂ ਵੋਟਾਂ ਲੁੱਟਣਾ ਚਾਹੁੰਦੇ ਆ। ਕਿੰਨੇ ਐਮਐਲਏ ਨੂੰ ਉਹਨਾਂ ਨੇ ਕੀਮਤ ਲਾਈ? ਸਾਡੇ ਦੋ ਐਮਐਲਏ ਨੇ ਹੁਣ ਅਪਰੋਚ ਕੀਤੀ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰ ਰਹੇ ਹਾਂ। ਇਹ ਤਾਂ ਬੱਚੇ ਬੱਚੇ ਨੂੰ ਪਹਿਲਾਂ ਤੋਂ ਪਤਾ ਹੈ ਕਿ ਕੈਪਟਨ ਸਾਹਿਬ ਜਿਹੜੇ ਨੇ ਉਹ ਇਸ ਮਾਮਲੇ ਨੂੰ ਲਟਕਾ ਰਹੇ ਨੇ, ਮਾਮਲੇ ਨੂੰ ਠੰਡੇ ਵਾਸਤੇ ਚ ਪਾ ਰਹੇ ਨੇ। ਜਸਟ ਜੋਰਾ ਸਿੰਘ ਦੀ ਰਿਪੋਰਟ ਤੋਂ ਪਹਿਲਾਂ ਬਾਦਲ ਸਰਕਾਰ ਨੇ ਦੇਖੋ, ਪਹਿਲੀ ਗੱਲ ਤਾਂ ਫੌਜ ਦਾ ਰਾਜਨੀਤਿਕ ਕਰਨ ਨਹੀਂ ਹੋਣਾ। ਸਿੰਘ ਰਿਪੋਰਟ ਜਿਹੜੀ ਹੈ ਦੇਖੋ, ਫੌਜ ਦਾ ਰਾਜਨੀਤਿਕ ਤੇ ਰੱਖ ਕੇ ਕਰਨ ਜਿਹੜਾ ਕਰੋਗੇ, ਇਹਦਾ ਮਤਲਬ ਤੁਸੀਂ ਪਤਾ ਸੀ ਕਿ ਦੇ ਨਾ ਕਹਿੰਦੇ ਇਹ ਮੋਦੀ ਜੀ ਦੀ ਪਾਲਿਸੀ। ਪਹਿਲੀ ਗੱਲ ਤਾਂ ਇਹ ਕਿ ਠੀਕ ਹੈ ਨਾ, ਜਿਹੜਾ ਫੌਜ ਦਾ ਰਾਜਨੀਤਿਕ ਕਰਨ, ਜਿਵੇਂ ਆਪ ਗਏ ਹੋ ਉਹਨਾਂ ਦੀ ਇੱਕ ਯੂਪੀ ਦੇ ਪੋਸਟਰ ਦੇ ਵਿੱਚ ਆਈ ਸੀ ਪਿਛਲੀ ਵਾਰ, ਜੋ ਕਿ ਅਫਸਰ ਬਦਲੇ ਜਾ ਰਹੇ ਨੇ ਕਿ ਫੌਜੀ ਵਰਦੀ ਪਾ ਕੇ ਮੋਦੀ ਜੀ ਦੇ। ਇਸ ਤਰ੍ਹਾਂ ਹੋ ਸਕਦਾ ਕਿ ਜਿਹੜੇ ਤੁਸੀਂ ਸਲਾਮ ਦੇ ਕੇ ਫੌਜ ਦੇ ਕੰਮਾਂ ਨੂੰ ਲੱਗਦੇ ਨੇ, ਜਿਹੜੇ ਕਿ ਤੇਰੀ ਜਾਂਚ ਕੀਤੀ ਤੋਂ ਰਾਜਨੀਤਿਕ ਤੋਂ ਉੱਪਰ ਰਹਿਣੀ ਚਾਹੀਦੀ ਨੇ ਉਹਨਾਂ ਨੂੰ, ਉਮਰ ਵਿੱਚ ਪ੍ਰਤਾਪ ਨੇ ਬਦਲੀ ਹੋਈ ਸੌੜੇ ਨਫ਼ਰਤ ਵਾਲੀ ਰਾਜਨੀਤੀ ਫੈਲਾਉਣ ਵਾਸਤੇ ਇਸ ਤਰ੍ਹਾਂ ਦਾ ਕੋਈ ਆਊਗਾ ਤੇ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ ਕੀ ਕਹੇ ਬਾਈਬਲ ਕਰਾਂ ਚ ਗੋਲੀ ਚਲਾਉਣ ਦਾ। ਸਰ ਨੋਟਿਸ ਤਾਂ ਮੇਰੇ ਖਿਲਾਫ ਹੀ ਹੋਣਗੇ ਜੀ, ਹੋਰ ਕਿਸੇ ਖਿਲਾਫ ਨਹੀਂ। ਸੈਲਫ ਡਿਫੈਂਸ ਵਾਸਤੇ ਕਿਹਾ ਸੈਲਫ ਡਿਫੈਂਸ ਨਾ ਜੀ, ਜੋ ਨੋਟਿਸ ਹੋਣਗੇ ਅਸੀਂ ਜਵਾਬ ਦਿੰਦੇ ਹਾਂ, ਸਤਨਾਮ ਬਾਈ ਨੂੰ ਜਵਾਬ ਨਹੀਂ ਜੀ, ਅਸੀਂ ਸਾਰਿਆਂ ਜਵਾਬ ਦੇ ਲੰਗਰ ਵਰਤਾ ਰਹੇ ਜੇ ਕਿਸੇ ਨੇ ਨੋਟਿਸ ਕੀਤਾ ਲੰਗਰ ਤੋਂ ਅਸੀਂ ਤਾਂ ਜਵਾਬ ਦੇ ਕੋਈ ਅਟੈਕ ਕਰਨ ਨੂੰ ਸੌਂਦਾ ਅਸੀਂ ਜਵਾਬ ਦੇ ਰਹੇ ਉਹਨਾਂ ਨੂੰ ਕਿਸੇ ਨੂੰ ਹੋਰ ਨੋਟਿਸ ਨਹੀਂ ਆਇਆ ਸੰਗੂ ਜੀ ਮੈਨੂੰ ਹੀ ਆਉਂਦਾ। ਕਾਰਨ ਇਹ ਹੈ ਕਿ ਮੈਂ ਸੰਗੂਰ ਤੋਂ ਜਿੱਤ ਰਿਹਾ ਬਹੁਤ ਭਾਰੀ ਬਹੁਤ ਨਾ ਪਹਿਲਾਂ ਵਾਲੇ ਉਸ ਤੋਂ ਬਾਅਦ ਜਿਹੜੀ ਬੇਰੀ ਦੇ ਬੇਰ ਮਿੱਠੇ ਹੁੰਦੇ ਨੇ ਰੋੜੇ ਉਸੇ ਪੈਂਦੇ ਨੇ ਚਾਰੀਆਂ ਚ ਉਹ ਗਵਾਹ ਮਕਰਾ ਲੈਣਗੇ ਜਾਂ ਕੈਪਟਨ ਸਾਹਿਬ ਦੋਸਤੀ ਨਿਭਾ ਲੈਣਗੇ ਬਾਦਲ ਸਾਹਿਬ ਨਾਲ ਬਰੀ ਹੋ ਜਾਣਗੇ, ਪਰ ਜਿਹੜੀ ਲੋਕਾਂ ਦੀ ਕਚਹਿਰੀ ਲੱਗੂਗੀ 19 ਮਈ ਨੂੰ ਉਹ ਚੋਂ ਬਰੀ ਨਹੀਂ ਹੋਣਾ। ਦੇਖੋ ਜੀ, ਹਰੇਕ ਨੂੰ ਹੱਕ ਹੈ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ ਲੜਨ ਦਾ। ਸਨੀ ਦਿਓਲ ਜੀ 2014 ਵੇਲੇ ਸੁਦੇਸ਼ ਸਿੰਘ ਟੀਮ ਸਾਲੀ ਰੋਡ ਸ਼ੋਅ ਵੀ ਕਰ ਰਹੇ ਸੀ, ਤਾਂ ਮੈਂ ਅਸੀਂ ਪੁੱਛਣਾ ਚਾਹ ਰਿਹਾ ਕਿ ਅਣਪਛਾਤ ਬਹੁਤ ਵੱਡਾ ਰੋਡ ਸ਼ੋਅ ਅਣਪਛਾਤ, ਉਹ ਤੋਂ ਬਾਅਦ 2,14,000 ਦੇ ਟੀਮ ਸਭ ਹਾਰੇ ਨੇ। ਸੋ ਇੱਥੋਂ ਸਿੱਧ ਹੁੰਦਾ ਕਿ ਜੇ ਇਸ ਤਰ੍ਹਾਂ ਲੋਕ ਅਸੀਂ ਤਾਂ ਜਿਸ ਵੇਲੇ ਲਾਈਵ ਚ ਰਹਿਣ ਦਾ ਉਹਨਾਂ ਨੇ ਕਰਵਾਇਆ ਵਿਧਾਨ ਸਭਾ ਦਾ ਜਿਹੜਾ ਕੰਮ ਹੈ ਕਿ ਸਾਡਾ ਲੀਡਰ ਉਹ ਕਰਦਾ ਹੈ, ਅਸੀਂ ਲੋਕ ਅਵੇਅਰ ਹੋ ਕੇ ਨੋਟ ਓਨਲੀ ਪਹਿਲਾਂ ਵਾਂਗੂ ਨਹੀਂ ਹੈਗਾ ਕਿ ਕੁਲਾਂ ਦੇ ਸਿੱਧੂ 25 ਦੇ 25 ਦਾ ਆਵਾਜ਼ ਕੁਲਾਂ ਆਂ ਰਹੇ ਸੀਗੇ ਕੈਪਟਨ ਸਾਹਿਬ ਸਾਹਮਣੇ ਲਾਈਵ ਦੇ ਵਿੱਚ ਕਿ ਕੁਝ ਇਹ ਤਾਂ ਹੁਣ ਸਰ ਕੁਝ ਨਹੀਂ ਕਿਹੜਾ ਮੁੱਲ ਹੈ ਕਿ ਰਾਈਟ ਹੈ ਕਿਸੇ ਪਾਸੇ ਠੀਕ ਹੈ। ਸੋ ਮੈਂ ਤਾਂ ਇਹ ਕਹਿਣਾ ਕਿ ਕਿਸੇ ਬੰਦੇ ਤੋਂ ਉਮੀਦ ਨਾ ਕਰੋ, ਇਹਨਾਂ ਨੂੰ ਸਜ਼ਾ ਗੁਰੂ ਹੀ ਦੇਊਗਾ। ਦੋਨਾਂ ਦੀ ਬੇਅਦਬੀ ਕੀਤੀ ਹੈ ਕੈਪਟਨ ਸਾਹਿਬ ਨੇ ਆਪਣੇ ਮੱਥੇ ਨਾਲ ਗੁਟਕਾ ਸਾਹਿਬ ਲਾ ਕੇ ਹੰਕਾਰ ਹੈ ਜਿਹੜਾ ਇਹ ਸੌਖਾ ਦੀ ਸੀ 4 ਹਫ਼ਤੇ ਚ ਜਿਹੜਾ ਚਿੱਟੇ ਤੇ ਵਪਾਰੀਆਂ ਦਾ ਨੂੰ ਪਤਾ ਨੈਕਸਸ ਸਟੋਰ ਦਾ ਕੌਣ ਕੀ ਦਾ ਮੁੱਲ ਪਾਉਂਦਾ ਇਹਨਾਂ ਨੇ। ਮੈਂ ਤਾਂ ਇਹ ਕਹਿਣਾ ਮੈਂ ਆਪਣਾ ਕਿਹੜਾ ਨੋਮੀਨੇਸ਼ਨ ਤਾਂ ਪਾਉਂਦੇ ਰਹੇ, ਮੇਰੀ ਨਾਨਕ ਪ੍ਰਾਪਰਟੀ ਨਾਨਕ ਦੀ 2014 ਨਾਲ ਘਟ ਗਈ ਤੇ ਜਿਹੜੇ ਮੇਰੇ ਵਿਰੁੱਧ ਪੱਕਾ ਖੜੇ ਨੇ ਕੇਵਲ ਸਿੰਘ ਢਿੱਲੋਂ ਜਿਹੜੇ ਕਿ ਮੀਤ ਹੇਰ ਉਹਨੇ ਰਣਾਲੇ ਤੋਂ ਹਾਰੇ ਹੋਏ ਨਿਆਮਤ ਪਾਰਟੀ ਦੇ ਵਾਸਤੇ ਉਹਨਾਂ ਦੀ ਪ੍ਰਾਪਰਟੀ 4,200 ਰੁਪਇਆ ਹਾਰ ਕੇ ਵੀ ਵਧੀ ਗੋਲੀਆਂ ਚੱਲੀਆਂ ਸੀ, ਸਾਡੀਆਂ ਜੇ ਵੀ ਮਿਲੀ ਜਾਂਦੀਆਂ ਨੇ ਹਾਰ ਕੇ ਵਧੀ ਜਾਂਦੀਆਂ ਨੇ ਤੇ ਮੈਂ ਲੋਕਾਂ 'ਚ ਰਿਹਾ, ਕਦੇ ਮੈਂ ਡੈਡ ਬੋਡੀਆਂ ਮੰਗਾਉਂਦਾ ਰਿਹਾ, ਕਦੇ ਬਾਹਰਲੇ ਮੁਲਕਾਂ 'ਚ ਫਸੇ ਹੋਏ ਲੋਕਾਂ ਨੂੰ ਬਚਾਉਂਦਾ ਰਿਹਾ, ਮੈਂ ਪਾਰਲੀਮੈਂਟ 'ਚ ਆਪਣਾ ਫਰਜ਼ ਨਿਭਾਉਂਦਾ ਰਿਹਾ, ਆਪਣਾ ਐਮਪੀ ਲੈਟ ਦਾ ਇੱਕ ਵਾਰ ਹਿਸਾਬ ਦਿੰਦਾ ਰਿਹਾ ਤੇ ਮੇਰੀ ਤਾਂ ਪ੍ਰਾਪਰਟੀ ਘਟ ਗਈ ਤੇ ਬੀਬੀ ਜਗੀਰ ਕੌਰ ਜੀ ਜੇਲ੍ਹ 'ਚ ਰਹੇ ਨੇ, ਉਹਨਾਂ ਦੀ ਪ੍ਰਾਪਰਟੀ 16 ਗੁਣਾ ਵੱਧ ਗਈ, 12 ਗੁਣਾ ਵੱਧ ਗਈ, ਕੈਪਟਨ ਸਾਹਿਬ ਦੀ ਘਰੇ ਬੈਠਿਆਂ ਦੀ 7 ਗੁਣਾ ਵੱਧ ਗਈ। ਇੱਥੋਂ ਹੀ ਸਿੱਧ ਹੁੰਦਾ ਹੈ ਕਿ ਇਹਨਾਂ ਦੇ ਏਜੰਡੇ ਤੇ ਲੋਕ ਨਹੀਂ ਹੈਗੇ, ਇਹਨਾਂ ਦੇ ਏਜੰਡੇ ਤੇ ਆਪਣੀ ਪ੍ਰਾਪਰਟੀਆਂ ਨੇ। 23 ਕਿਲੋ ਸੋਨਾ ਵਾਪਸ ਲੈ ਗਏ, 23 ਕਿਲੋ ਦਾ ਬਦਲਾ 7 ਕਰੋੜ ਦੇ ਗਹਿਣੇ ਲਿਖਾਏ ਨੇ ਸਮਰਚਾਰ ਸਿਮਰਤ ਜੀ ਨੇ, ਠੀਕ ਹੈ ਨਾ। ਇਹ ਉਦੋਂ ਬਾਅਦ ਕਹਿੰਦੇ ਅਸੀਂ ਸੇਵਾ ਕਰਾਂਗੇ, ਅਸਲ 'ਚ ਸੇਵਾਦਾਰ ਨਹੀਂ, ਇਹ ਲੋਕ ਇਹਨਾਂ ਨੂੰ ਸਮਝ ਚੁੱਕੇ ਨੇ ਤੇ ਬਹੁਤ ਵੱਡੇ ਤਰੀਕੇ ਬਹੁਤ ਭਾਰੀ ਗਿਣਤੀ ਦੇ ਵਿੱਚ ਝਾੜੂ ਫਿਰ ਰਿਹਾ ਪੰਜਾਬ ਦੇ ਵਿੱਚ। ਤੁਹਾਨੂੰ 23-23 ਮਈ ਨੂੰ ਪਤਾ ਲੱਗਾ ਜੀ, ਉਹਨਾਂ ਸਾਡੇ ਵਾਲੇ ਵੀ ਲੈਣ ਨੂੰ ਫਿਰਦੇ ਨੇ। ਹਾਂਜੀ ਸਰਕਾਰ ਕੰਮ ਕਾਲੇ ਕੀਤੇ ਨੇ ਜੀ, ਉਹ ਜੇ ਰੰਗ ਹੋ ਗਿਆ ਘੱਟ ਝੰਡੀਆਂ ਦਾ, ਜਿਹੋ ਜਿਹੇ ਕੰਮ ਕਰੋਗੇ ਬਲੈਕ ਦੇ ਕੰਮ ਨੇ ਸਾਰੇ, ਕਰਤੂਤਾਂ ਕਾਲੀਆਂ ਨੇ ਸਾਰੀਆਂ। ਸਰਕਾਰ ਨੂੰ ਖਤਰਾ ਹੋਵੇ 60 ਨੇ ਜੀ, ਐਨੀ ਟਾਈਮ ਜੇ ਕੋਈ ਇਸ ਤਰ੍ਹਾਂ ਦਾ ਵੋਟ ਹੋ ਗਿਆ ਨਹੀਂ ਜੀ, ਆਮ ਆਦਮੀ ਹੈ ਸਰਕਾਰ ਟੁੱਟ ਸਕਦੀ ਹੈ, ਆਮ ਆਦਮੀ ਆਪਣੇ ਆਪ 'ਚ ਇੱਕ ਨਾਮ ਹੈ ਜੀ, ਚੌਂਕੀ ਦਾ ਉਹ ਚ ਮੈਂ ਰੌਲਾ ਅਰੁਣ ਚੇਤਲੀ ਇਸ ਤਰ੍ਹਾਂ ਦੀਆਂ ਗੱਲਾਂ
ਮੁੰਦਰੀਆਂ ਪਾਈਆਂ ਹੋਈਆਂ ਸੀ ਉਹਦੇ ਕਹਰੇ ਗੋਣਾ ਜੀ ਕਰਨ ਜਿਹੜਾ ਕਰੋਗੇ ਇਹਦਾ ਮਤਲਬ ਤੁਸੀਂ ਜੇ ਤੇ ਨਾ ਕਿਤੇ ਇਹ ਮੋਦੀ ਜੀ ਦੀ ਪਾਲਸੀ ਸੀ ਜੇ ਤਾਂ ਇਹ ਰਾਜਨੀਤਿਕ ਮੁੱਦਾ ਬਣਾ ਦਿੱਤਾ ਰਾਜਨੀਤਿਕ ਕਰਨ ਜਿਵੇਂ ਆਹ ਤਾਂ ਪਰ ਮੈਂ ਤਾਂ ਪਾਰਲੀਮੈਂਟ 'ਚ ਬੋਲਿਆ ਸੀ ਪੋਸਟਰ ਦੇ ਵਿੱਚ ਜੀ ਆਸਾਮ ਵਾਲਿਆਂ ਨਾਲ ਗੱਲ ਹੋ ਸਕਦੀ ਹੈ ਉਹ ਤਾਂ ਸਾਡੇ ਨੇ ਨਾ ਵਰਦੀ ਪਾ ਕੇ ਤਾਂ ਗੱਲ ਹੋ ਸਕਦੀ ਹੈ ਉਸ ਵੇਲੇ ਕਿਸੇ ਲਹਿਰ 'ਚ ਉਹਨਾਂ ਦਾ ਕੋਈ ਵਿਚਾਰਕ ਸੀ ਵਿਚਾਰ ਹੋਰ ਸੀ ਤਾਂ ਬਹਿ ਕੇ ਗੱਲ ਕੀਤੀ ਜਾ ਸਕਦੀ ਹੈ ਕਾਲੀਆਂ ਸੂਚੀਆਂ ਜਾਰੀ ਕਰਨ ਕਰਨਾ ਤਾਂ ਕੋਈ ਹੱਲ ਨਹੀਂ ਹੈ ਨਫ਼ਰਤ ਵਾਲੀ ਰਾਜਨੀਤੀ ਨਹੀਂ ਮੈਂ ਤਾਂ ਪਹਿਲਾਂ ਕਿਹਾ ਸੀ ਖਤਮ ਕਰਨੀ ਚਾਹੀਦੀ ਹੈ ਕੱਲ੍ਹ ਤੱਕ ਬਹਿ ਕੇ ਉਹਦੀ ਹਰ ਗੱਲ 'ਚ ਰਾਜਨੀਤੀ ਉਹਨਾਂ ਤਾਂ ਬੀਜੇਪੀ ਤੇ ਅਮਿਤ ਸ਼ਾਹ ਤੇ ਮੋਦੀ ਦੀ ਜੋੜੀ ਦੇਸ਼ ਲਈ ਬਹੁਤ ਖਤਰਨਾਕ ਹੈ ਨਹੀਂ ਜੀ ਭਗਵਾਨ ਕਰ ਰਹੇ ਨੇ ਉਹਨਾਂ ਨੇ ਹੋਰ ਕੁਛ ਨਹੀਂ ਬਦਲਿਆ ਉਹਨਾਂ ਨੇ ਦੇਸ਼ਾਂ ਦੇ ਨਾਮ ਬਦਲੇ ਨੇ ਸ਼ਹਿਰਾਂ ਦੇ ਨਾਮ ਬਦਲੇ ਨੇ ਸ਼ੁਕਰ ਕਰੋ ਦੇਸ਼ ਤਾਂ ਨਹੀਂ ਬਦਲਿਆ ਅਜੇ ਜੇ ਜਿੱਤ ਕੇ ਤਾਂ ਹੋ ਸਕਦਾ ਹੈ ਸੰਵਿਧਾਨ ਬਦਲ ਦੇਣ ਸੋ ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਣੇ ਸਾਤੇ ਸਾਤ ਜਿਹੜੇ ਸੀਟਾਂ ਦਿੱਲੀ ਤੋਂ ਜਿੱਤ ਰਹੀ ਹੈ ਪੰਜਾਬ ਦੇ ਵਿੱਚੋਂ ਹਰਿਆਣੇ ਵਿੱਚੋਂ ਸਾਡਾ ਦੁਸ਼ਯੰਤ ਚੌਟਾਲਾ ਜੀ ਜੇਜੇਪੀ ਦਾ ਅਲਾਇੰਸ ਹੈ ਔਰ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਮਜ਼ਬੂਤ ਹੋ ਕੇ ਪਾਰਲੀਮੈਂਟ 'ਚ ਜਾ ਰਹੀ ਹੈ ਔਰ ਪਹਿਲਾਂ ਵੀ ਅਸੀਂ ਚਾਰ ਸੀਗੇ ਜਿੰਨੇ ਕੁ ਟਾਈਮ ਮਿਲਦਾ ਸੀ ਅਸੀਂ ਯੂਜ਼ ਕਰਦੇ ਸੀ ਇਸ ਵਾਰ ਅਸੀਂ ਆਰਾਮ ਨਾਲ ਬੋਲਾਂਗੇ ਸਾਨੂੰ ਵੱਧ ਟਾਈਮ ਮਿਲ ਰਿਹਾ ਕਿਉਂਕਿ ਉਹ ਤੋਂ ਬਾਅਦ 2,14,000 ਜੀ ਆ ਰਹੇ ਨੇ ਇਹ ਤਾਂ ਜੀ ਉਹਨਾਂ ਨੂੰ ਪੁੱਛੋ ਜਿਸ ਤਰ੍ਹਾਂ ਤੁਸੀਂ ਮੈਨੂੰ ਪੁੱਛਿਆ ਲੋਕ ਜ਼ਰੂਰੀ ਨਹੀਂ ਚਾਰ ਸੈੱਟ ਦੇ ਸਕਦੇ ਹੋ ਤੁਸੀਂ ਇੱਕ ਸੈੱਟ ਦਿੱਤਾ ਸੀ ਇਨ ਕੇਸ ਕੋਈ ਉਹਦੇ 'ਚ ਕੋਈ ਹੋਵੇ ਤਾਂ ਮੈਂ ਵੀ 2 ਸੈੱਟ ਮੇਰਾ ਸੈੱਟ ਵੀ ਅੱਜ ਇੱਕ ਹੋਰ ਗਿਆ ਠੀਕ ਹੈ ਨਾ ਸੋ ਆ ਕੇ ਇਸ ਵਰਕਰਾਂ ਨੂੰ ਤੇ ਵਲੰਟੀਅਰਾਂ ਨੂੰ ਇਹ ਕਹਿਣਾ ਕਿ ਲੱਗ ਮੈਂ ਤਾਂ ਇਹ ਕਹਿੰਦਾ ਅੱਜ ਕੱਲ੍ਹ ਨੂੰ ਸਕੂਲ ਨਹੀਂ ਹੋਜੂਗੀ ਚੋਣ ਨਿਸ਼ਾਨ ਦਾ ਨੰਬਰ ਵੀ ਦਿੱਲੀ ਜੂਗਾ ਕਿੰਨਵੇਂ ਨੰਬਰ 'ਤੇ ਉਸ ਤੋਂ ਬਾਅਦ ਝਾੜੂ ਫਿਰ ਫਿਰੂਗੇ ਜਿਹੜੇ ਮੇਰੇ ਵਿਰੁੱਧ ਖੜੇ ਨੇ ਮਨੀਸ਼ ਸਿਸੋਦੀਆ ਜੀ ਦਿੱਲੀ ਤੋਂ ਔਰ ਅਰਵਿੰਦ ਕੇਜਰੀਵਾਲ ਜੀ ਉਹਨਾਂ ਨੇ ਪ੍ਰੋਪਰਟੀ ਔਰ ਦਿੱਲੀ ਦੇ ਵਿਆਹ ਕੁਛ ਐਮਐਲਏ ਹਾਰ ਕੇ ਵੀ ਕਿਉਂਕਿ ਦਿੱਲੀ ਦੇ ਵਿੱਚ 12 ਮਈ ਨੂੰ ਜਿਹੜਾ ਇਲੈਕਸ਼ਨ ਕਰਵਾਉਣ ਦੀ ਤਾਂ ਇੱਕ ਹਫਤਾ ਸਾਡੇ ਕੋਲ ਇੱਥੇ ਸੀਐਮ ਸਾਹਿਬ ਔਰ ਡਿਪਟੀ ਸਾਰੇ ਇੱਥੇ ਪੰਜਾਬ ਦੇ ਵਿੱਚ ਆਉਣਗੇ ਜਿੱਥੇ ਦੇ ਲੋਕ ਆਏ ਨੇ ਅਸੀਂ ਵਲੰਟੀਅਰ ਕਹਿੰਦੇ ਲੋਕਾਂ ਨੂੰ ਬਚਾਉਂਦਾ ਰਿਹਾ ਮੈਂ ਪਾਰਲੀਮੈਂਟ 'ਚ ਆਪਣਾ ਫਰਜ਼ ਨਿਭਾਉਂਦਾ ਰਿਹਾ ਆਪਣਾ ਐਮਪੀ ਲੈਟ ਦਾ ਇੱਕ ਇੱਕ ਹਿਸਾਬ ਦਿੰਦਾ ਰਿਹਾ ਆਮ ਆਦਮੀ ਪਾਰਟੀ ਨੇ ਸਟਾਰ ਆਦਮੀ ਪਾਰਟੀ ਜੇਲ੍ਹ 'ਚ ਰਹੇ ਨੇ ਉਹਨਾਂ ਨੂੰ ਪ੍ਰੋਪਰਟੀ ਹੁਣ ਮੈਂ ਆਊਂਗਾ ਜੀ ਸਾਰਾ ਗੁਣਾ ਵੱਧ ਗਈ ਕੈਪਟਨ ਸਾਹਿਬ ਦੇ ਨਾਲ ਬੈਠੇ ਨੇ ਸਾਥ ਨਹੀਂ ਜੀ ਬੁੱਧਰਾਮ ਜੀ ਸਾਡੇ ਵਿੱਚ ਕੋਈ ਸਿੱਧਰਾਮ ਸਾਹਿਬ ਸਟਾਰ ਪ੍ਰਚਾਰਕ ਸਾਡੇ ਐਲਓਪੀ ਸੇ ਹਰਪਾਲ ਚੀਮਾ ਸਾਹਿਬ ਸਟਾਰ ਪ੍ਰਚਾਰਕ ਨਹੀਂ ਹੈ ਪ੍ਰੋਪਰਟੀ ਸਾਡੇ 23 ਕਿਲੋ ਸੋਨਾ ਆਉਣਗੇ ਜੀ ਲੋਕ ਆਉਣਗੇ 7 ਕਰੋੜ ਦੇ ਗਹਿਣੇ ਦਿਖਾਏ ਨੇ ਅੰਮ੍ਰਿਤਸਰ ਸਿਮਰਤ ਜੀ ਨੇ ਠੀਕ ਹੈ ਨਾ ਇਹ ਉਦੋਂ ਬਾਅਦ ਕਹਿੰਦੇ ਅਸੀਂ ਸੇਵਾ ਕਰਾਂਗੇ ਅਸਲ 'ਚ ਸੇਵਾਦਾਰ ਨਹੀਂ ਇਹ ਲੋਕ ਇਹਨਾਂ ਨੂੰ ਸਮਝ ਚੁੱਕੇ ਨੇ ਇਹ ਵੀ ਤਾਂ ਵੱਡੇ ਤਰੀਕ ਬਹੁਤ ਭਾਰੀ ਜਿੰਦਗੀ ਵਿੱਚ ਝਾੜੂ ਫਿਰ ਰਿਹਾ ਮੈਂ ਸੁਖਬੀਰ ਬਾਦਲ ਨਹੀਂ ਹੈਗਾ ਮੈਂ ਕਵਾਂ ਮੈਂ ਰਾਜ ਕਰਾਂਗੇ 25 ਸਾਲ ਜਾਂ ਮੈਂ ਕਵਾਂ ਵੀ ਪੰਜਾਬ ਦੇ 14 ਦੇ 14 ਜਿੱਤਾਂਗੇ ਪੱਤਰਕਾਰਾਂ ਨੂੰ ਤੇਰੀ ਬਲੈਕ ਤੇ ਚਰਚਾ ਕਰ ਰਹੇ ਨੇ ਜਿੱਤ ਲਾਂਗੇ ਮੈਂ ਤਾਂ ਗਾਲੀਆਂ ਨੇ ਸਾਰੀਆਂ